ਤੁਸੀਂ ਦੇਖ ਰਹੇ ਹੋ ਬੱਸ ਜੋ ਰੋਂਗ ਸਾਈਡ ਸਰਕਾਰੀ ਆ ਚੁੱਕੀ ਹੈ ਆਪਾਂ ਗੱਲਬਾਤ ਕਰਦੇ ਹਾਂ ਭਾਜੀ ਲਗਾਤਾਰ ਐਕਸੀਡੈਂਟਾਂ ਦੇ ਮਾਮਲੇ ਆ ਰਹੇ ਨੇ ਤੁਹਾਨੂੰ ਆਪਣੇ ਟਾਈਮ ਨੂੰ ਬਚਾਉਣ ਦੀ ਤੁਸੀਂ ਖਾਤਰ ਕਿਹੜੀ ਹੈ ਤੁਸੀਂ ਇਹ ਬੱਸ ਰੋਂਗ ਸਾਈਡ ਲੈ ਕੇ ਆ ਰਹੇ ਹੋ ਸਰ ਟਾਈਮ ਦੀ ਪ੍ਰੋਬਲਮ ਹੈ ਇੰਨਾ ਉਹ ਤਾਂ ਕੋਈ ਨਹੀਂ ਦੀ ਪ੍ਰੋਬਲਮ ਹੈ ਬਾਕੀ ਇਹਦੀ ਜਾਨਾਂ ਵੀ ਨਹੀਂ ਮੈਂ ਤਾਂ ਸਰ ਤੁਹਾਡੀ ਗੱਲ ਮੰਨਦਾ ਜੀ ਸਰ ਐਕਚੁਅਲੀ ਪਤਾ ਗੱਲ ਕੀ ਹੈ ਅਸੀਂ ਪਹਿਲਾਂ ਨਾ ਉਧਰ ਜਾ ਰਹੇ ਸੀ ਪਟਿਆਲੇ ਨੂੰ ਉਹ ਤੋਂ ਲਾਡੋਵਾਲ ਬੰਦ ਹੋਣ ਕਰਕੇ 2.5 ਘੰਟੇ ਉੱਥੇ ਸਰ ਵੇਸਟ ਕਰਕੇ ਆਏ ਜੀ ਮੈਂ ਮੰਨਦਾ ਭਾਜੀ ਇੱਥੇ ਤੁਸੀਂ ਰੋਂਗ ਸਾਈਡ ਆ ਰਹੇ ਹੋ ਤੁਹਾਨੂੰ ਨਹੀਂ ਲੱਗਦਾ ਡਰਾਈਵਰ ਸਾਹਿਬ ਕਿੰਨੀਆਂ ਜਾਨਾਂ ਜਾ ਸਕਦੀਆਂ ਹਾਂਜੀ ਹਾਂਜੀ ਤੁਸੀਂ ਆਪਣੇ ਟਾਈਮ ਟੇਬਲ ਦੀ ਬਚਾਨ ਦੇ ਕਰ ਰਹੇ ਹੋ ਖਾਤਰ ਤੁਸੀਂ ਆ ਚੀਜ਼ ਕਰਦੇ ਪਏ ਚਲੋ ਗਲਤੀ ਹੋ ਗਈ ਸਾਹਿਬ ਗਲਤੀ ਹੋ ਗਈ ਗਾਹ ਨਹੀਂ ਕਰ ਬਾਕੀ ਤੁਸੀਂ ਦੇਖ ਨਹੀਂ ਰਹੇ ਜਾਨ ਲੋਕਾਂ ਦੀ ਜਾਨਾਂ ਤੇ ਤੁਸੀਂ ਖੇਡਦੇ ਹੋ ਸਵਾਰੀਆਂ ਨਾਲ ਭਰੀ ਹੋਈ ਹੈ ਤੁਸੀਂ ਤਸਵੀਰਾਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ ਜੋ ਡਰਾਈਵਰ ਆ ਉਹਨੂੰ ਮੌਕੇ ਤੋਂ ਡਰਾਈਵਰ ਤੇ ਕਨੈਕਟਰ ਪੁਲਿਸ ਨੇ ਉਹਨਾਂ ਨੂੰ ਰਾਉਂਡ ਅਪ ਕੀਤਾ ਗਿਆ ਬੱਸ ਪੂਰੀ ਤਰ੍ਹਾਂ ਸਵਾਰੀਆਂ ਨਾਲ ਭਰੀ ਹੋਈ ਹੈਗੀ ਹੈ ਤੁਸੀਂ ਦੇਖ ਰਹੇ ਹੋ ਤੁਹਾਨੂੰ ਤਸਵੀਰਾਂ ਦਿਖਾ ਰਹੇ ਆ SHO ਸਾਹਿਬ ਆਪ ਐਕਸ਼ਨ ਮੂਡ ਤੇ ਨੇ ਜੋ ਬੱਸ ਸਰਕਾਰੀ ਰੋਂਗ ਸਾਈਡ ਆ ਰਹੀ ਸੀ ਉੱਥੇ ਡਰਾਈਵਰ ਨੂੰ ਤੁਸੀਂ ਦੇਖ ਰਹੇ ਹੋ ਹੁਣ SHO ਸਾਹਿਬ ਸਵਾਰੀਆਂ ਨੂੰ ਵਾਪਸ ਬੱਸ ਤੋਂ ਉਤਾਰ ਕੇ ਦੂਸਰੀ ਬੱਸਾਂ ਦੇ ਵਿੱਚ ਬਿਠਾਏ ਸਰ ਕਿਹੜੇ ਬੱਸ ਰੋਂਗ ਸਾਈਡ ਆ ਰਹੀ ਸੀ ਤੁਸੀਂ ਉੱਥੇ ਮੌਕੇ ਤੇ ਡਰਾਈਵਰ ਨੂੰ ਫੜ ਲਿਆ ਗਿਆ ਤੁਸੀਂ ਦੇਖ ਰਹੇ ਹੋ ਸਾਰੀਆਂ ਬੱਸ ਇਹ ਸਵਾਰੀਆਂ ਨੂੰ ਲਾ ਕੇ ਦੂਸਰੀ ਬੱਸ 'ਚ ਬਿਠਾਇਆ ਜਾਏਗਾ ਜੋ ਰੋਂਗ ਸਾਈਡ ਆ ਰਹੀ ਸੀ ਡਰਾਈਵਰ ਨੂੰ ਮੌਕੇ ਤੋਂ ਪੁਲਿਸ ਨੇ ਫੜ ਲਿਆ ਗਿਆ ਛੋਟੇ ਛੋਟੇ ਬੱਚੇ ਵੀ ਹੈ ਸਵਾਰੀਆਂ ਜੋ ਛੋਟੇ ਛੋਟੇ ਬੱਚੇ ਵੀ ਬੱਸਾਂ ਦੇ ਵਿੱਚ ਸੀ ਬੱਸ ਦੇ ਵਿੱਚ ਸਵਾਰੀਆਂ ਬੈਠੀਆਂ ਸੀ ਭਾਜੀ ਪਰੇਸ਼ਾਨੀ ਤਾਂ ਜ਼ਰੂਰ ਆਈ ਹੋਊਗੀ ਤੁਹਾਨੂੰ ਰੋਂਗ ਸਾਈਡ 'ਤੇ ਜਿਹੜੀ ਬੱਸ ਆ ਰਹੀ ਤੁਹਾਨੂੰ ਨਹੀਂ ਲੱਗਦਾ ਹਾਂ ਵੀ ਇਸ ਦੇ ਨਾਲ ਨੁਕਸਾਨ ਹੋ ਸਕਦਾ ਸੀ ਨਹੀਂ ਨੁਕਸਾਨ ਤਾਂ ਹੋ ਸਕਦਾ ਹੈ ਕਿਉਂਕਿ ਟ੍ਰੈਫਿਕ ਡਰ ਲੱਗ ਰਿਹਾ ਸੀ ਕਿ ਭਾਈ ਕਿਤੇ ਬੱਸ ਪਲਟ ਨਾ ਜਾਵੇ ਜਦੋਂ ਉਹਨਾਂ ਨੇ ਰੋਂਗ ਸਾਈਡ ਤੋਂ ਉਹਦੇ ਉੱਪਰੋਂ ਦੀ ਗੁਜ਼ਾਰੀ ਹੈ ਇਹਨਾਂ ਨੇ ਫੁੱਟਬਾਲ ਦੇ ਉੱਤੋਂ ਦੀ ਜੀ ਹਾਂਜੀ ਸਾਨੂੰ ਡਰ ਲੱਗ ਰਿਹਾ ਸੀ ਕਿਤੇ ਬੱਸ ਇੱਧਰ ਉੱਧਰ ਬੈਲੈਂਸ ਨਾ ਖੋ ਜਾਏ ਜੀ ਹਾਂਜੀ ਸਾਨੂੰ ਡਰ ਲੱਗ ਰਿਹਾ ਇਹਨਾਂ ਨੇ ਬਾਈਕ ਕੱਟ ਮਾਰਿਆ ਸੀ ਲਾਸਟ ਪੁਲ ਤੇ ਸਟਾਰਟਿੰਗ ਤੇ ਲਾਸਟ ਪੁਲ ਤੋਂ ਇਹਨਾਂ ਨੇ ਕੱਟ ਮਾਰ ਲਿਆ ਅੱਛਾ ਕੱਟ ਮਾਰ ਕੇ ਤੁਹਾਨੂੰ ਬੱਸ ਜਿਹੜੀ ਹੈ ਦੂਸਰੇ ਪਾਸੇ ਰੋਂਗ ਸਾਈਡ ਤੋਂ ਲੈ ਗਈ ਤੁਹਾਨੂੰ ਨਹੀਂ ਲੱਗਦਾ ਛੋਟੇ ਛੋਟੇ ਬੱਚੇ ਨਾਲ ਲੈ ਕੇ ਜਾ ਰਹੇ ਤੇ ਡਰ ਲੱਗ ਰਿਹਾ ਸੀ ਬਿਲਕੁਲ ਸਾਨੂੰ ਐਕਚੁਅਲੀ ਓਵਰ ਕੌਨਫੀਡੈਂਸ ਸੀ ਕਿ ਆਪਾਂ ਲੈ ਜਾਵਾਂਗੇ ਸਰਕਾਰੀ ਮੁਲਾਜ਼ਮ ਪੰਜਾਬ 'ਚ ਸ਼ਾਇਦ ਉਹਨਾਂ ਦੀ ਰੈਲੀ ਨਿਕਲਦੀ ਪਈ ਹੈ ਉਸ ਕਰਕੇ ਟ੍ਰੈਫਿਕ ਹੋਇਆ ਪਿਆ ਸਿੰਗਲ ਰੋਡ ਨਹੀਂ ਮੌਕੇ ਤੇ ਐਕਸੀਡੈਂਟ ਹੁਣ ਬੱਸ ਤੁਹਾਨੂੰ ਲੱਗਦਾ ਨਹੀਂ ਹੈ ਰੋਂਗ ਸਾਈਡ ਲੈ ਕੇ ਮੈਂ ਤਾਂ ਬੱਸ ਪੂਰੀ ਭਰੀ ਦੇਖੀ ਹੈ ਛੋਟੇ ਛੋਟੇ ਬੱਚੇ ਸੀ ਨਹੀਂ ਸਰ ਡਰ ਤੋਂ ਲੱਗ ਰਿਹਾ ਤਾਂ ਛੋਟੇ ਬੱਚੇ ਹਮਾਰੇ ਸਾਥ ਪਰ ਹਮ ਕਿਆ ਬੋਲੇਂਗੇ ਕੋ ਜੀ ਤੁਸੀਂ ਦੇਖ ਰਹੇ ਹੋ ਹੁਣ ਪ੍ਰਸ਼ਾਸਨ ਵੱਲੋਂ ਇਸ ਬੱਸ ਤੋਂ ਉਤਾਰ ਕੇ ਦੂਸਰੀ ਬੱਸਾਂ 'ਚ ਸਵਾਰੀਆਂ ਨੂੰ ਬਿਠਾਇਆ ਜਾਏਗਾ ਅਤੇ ਉਹ ਜੋ ਬੱਸ ਦੇ ਵਿੱਚ ਬੈਠੇ ਸੀ ਉਹਨਾਂ ਦਾ ਕਹਿਣਾ ਹੈ ਜੋ ਸੜਕ ਸਿੱਧੀ ਸੜਕ ਤੋਂ ਜੋ ਦੂਸਰੇ ਪਾਸੇ ਬੱਸ ਨੂੰ ਘੁਮਾ ਕੇ ਅਤੇ ਰੋਂਗ ਸਾਈਡ ਬੱਸ ਨੂੰ ਲੈ ਕੇ ਕਿਹੜਾ ਆਪਣਾ ਟਾਈਮ ਬਚਾਉਣ ਲਈ ਜੋ ਸਵਾਰੀਆਂ ਦਾ ਜਾਨੀ ਨੁਕਸਾਨ ਵੀ ਹੋ ਸਕਦਾ ਸੀ ਅਤੇ ਜੋ ਰੋਡ 'ਤੇ ਜਾ ਰਹੀਆਂ ਸੀ ਗੱਡੀਆਂ ਅਤੇ ਉਹਨਾਂ ਦਾ ਵੀ ਨੁਕਸਾਨ ਹੋ ਸਕਦਾ ਸੀ ਤੁਸੀਂ ਦੇਖ ਰਹੇ ਹੋ SHO ਸਾਹਿਬ ਮੌਕੇ 'ਤੇ ਡਰਾਈਵਰ ਨੂੰ ਅਤੇ ਉਹਨਾਂ ਨੇ ਥਾਣੇ ਪਹੁੰਚਾ ਦਿੱਤਾ ਬੱਸ ਕਿਹੜੀ ਰੋਂਗ ਸਾਈਡ ਸੀ ਅਤੇ ਆਪਾਂ ਇਸ ਗੱਲਬਾਤ ਕਰਦੇ ਹਾਂ SHO ਸਾਹਿਬ ਤੁਸੀਂ ਕਿਹੜੀ ਬੱਸ ਰੋਂਗ ਸਾਈਡ ਆ ਰਹੀ ਸੀ ਤੁਸੀਂ ਉਹਨਾਂ ਨੂੰ ਉਹਦੇ ਡਰਾਈਵਰ ਨੂੰ ਫੜ ਲਿਆ ਕਿਉਂਕਿ ਅਸੀਂ ਸਵਾਰੀਆਂ ਨਾਲ ਗੱਲ ਕੀਤੀ ਸਵਾਰੀਆਂ ਕਹਿੰਦੀਆਂ ਬੱਸ ਫੁੱਟਬਾਲ ਤੋਂ ਦੂਸਰੇ ਪਾਸੇ ਲੰਘਾਇਆ ਅਤੇ ਸਾਨੂੰ ਉਦੋਂ ਵੀ ਡਰ ਲੱਗਣ ਲੱਗ ਪਿਆ ਸੀ ਨਹੀਂ ਚਲੋ ਮੈਂ ਉਹਦਾ ਨਹੀਂ ਦੇਖਿਆ ਹੋਇਆ ਜੋ ਸਵਾਰੀਆਂ ਕਹਿ ਰਹੀਆਂ ਠੀਕ ਹੈ ਇਹ ਗਲਤ ਗੱਲ ਹੈ ਛੋਟੇ ਛੋਟੇ ਬੱਚੇ ਇਹਦੇ ਵਿੱਚ ਜੀ ਮੈਂ ਬਾਅਦ 'ਚ ਕਰਦਾ ਮੈਂ ਕਰਾਵਾਂ ਨਹੀਂ ਤੁਹਾਨੂੰ ਨਹੀਂ ਲੱਗਦਾ ਛੋਟੇ ਛੋਟੇ ਬੱਚੇ ਕੋਈ ਐਕਸੀਡੈਂਟ ਹੋ ਜਾਵੇ ਦੇਖੋ ਅੱਗੇ ਪਹਿਲਾਂ ਵੀ ਐਕਸੀਡੈਂਟ ਹੋ ਗਿਆ ਉਹਦੇ ਵਿੱਚ ਮੁਸ਼ਕਲ ਆਊਗੀ ਆਪਣਾ ਅਸੀਂ ਕਿਹੜਾ ਡਰਾਈਵਰ ਨਾਲ ਗੱਲ ਗਈ ਉਹਦੇ ਨਾਲ ਕਹਿਣਾ ਅਸੀਂ ਟਾਈਮ ਬਚਾਉਣ ਲਈ ਕਿਹੜਾ ਰੋਂਗ ਸਾਈਡ ਨਹੀਂ ਟਾਈਮ ਨਾ ਪਹਿਲਾਂ ਜ਼ਿੰਦਗੀ ਬਚਾਉਣੀ ਜ਼ਰੂਰੀ ਆ ਜੀ ਹਾਂਜੀ ਕੀ ਐਕਸ਼ਨ ਕੀ ਲਿੱਤਾ ਜਾਏਗਾ ਬੌਂਡ ਕਰਾਂਗੇ ਜੀ ਤੁਸੀਂ ਦੇਖ ਰਹੇ SHO ਸਾਹਿਬ ਦਾ ਕਹਿਣਾ ਇਸ ਬੱਸ ਨੂੰ ਹੁਣ ਬੌਂਡ ਕੀਤਾ ਜਾਏਗਾ ਡਰਾਈਵਰ ਜੋ ਹੈ ਉਸ ਦੇ ਉੱਤੇ ਮਾਮਲਾ ਦਰਜ ਕੀਤਾ ਜਾਏਗਾ ਤੁਸੀਂ ਦੇਖ ਰਹੇ ਹੋ ਸਵਾਰੀਆਂ ਜੋ ਬੱਸ ਤੋਂ ਉਤਾਰ ਕੇ ਦੂਸਰੀ ਬੱਸਾਂ ਦੇ ਵਿੱਚ ਬਿਠਾਇਆ ਜਾਏਗਾ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਕਿ ਜਦੋਂ ਸਵਾਰੀਆਂ ਨਾਲ ਗੱਲਬਾਤ ਕੀਤੀ ਗਈ ਹੈ ਉਹਨਾਂ ਦਾ ਕਹਿਣਾ ਕਿਹੜੀ ਬੱਸ ਜੋ ਅੰਮ੍ਰਿਤਸਰ ਨੂੰ ਜਾ ਰਹੀ ਸੀ ਉਸਨੂੰ ਦੇਖਿਆ ਤਾਂ ਉਸਨੇ ਜਾਮ ਸੀ ਜਾਮ ਤੋਂ ਸੜਕ ਪਾਰ ਕਰਦੇ ਹੀ ਕਿਹੜੀ ਬੱਸ ਉੱਧਰ ਦੂਸਰੇ ਰੋਂਗ ਸਾਈਡ ਲੈ ਗਏ ਰੋਂਗ ਸਾਈਡ ਤੋਂ ਬਾਅਦ ਕਿਹੜੀ ਬੱਸ ਨੂੰ ਜੋ ਹੈ ਲੋਕਾਂ ਨੂੰ ਜਾਨੀ ਨੁਕਸਾਨ ਕਿਹੜਾ
ਹੋਣ ਤੋਂ SHO ਸਾਹਿਬ ਜਿਨ੍ਹਾਂ ਨੇ ਬਚਾ ਲਿਆ ਅਤੇ SHO ਸਾਹਿਬ ਨੇ ਜੋ ਡਰਾਈਵਰ ਔਰ ਕਨੈਕਟਰ ਦੇ ਉੱਤੇ ਨਹੀਂ ਨੁਕਸਾਨ ਕਿਹੜਾ ਹੋਣ ਤੋਂ SHO ਸਾਹਿਬ ਜਿਨ੍ਹਾਂ ਨੇ ਬਚਾ ਲਿਆ ਅਤੇ SHO ਸਾਹਿਬ ਨੇ ਜੋ ਡਰਾਈਵਰ ਔਰ ਕਨੈਕਟਰ ਦੇ ਉੱਤੇ ਕਾਰਵਾਈ ਕਰ ਦਿੱਤੀ ਹੈ। ਕੈਮਰਾਮੈਨ ਦੇਵਰਾਜ ਦੇ ਨਾਲ ਸੋਨੂ ਮਹਾਜਨ, ਜਗਬਾਣੀ TV।